ਸਸ਼ੀਕਾ ਸਾਰਿਆਂ ਨੂੰ ਮੈਂ ਗੁਰਦੀਨ ਕੌਰ ਵੈਸਟਰਨ ਓਵਰਸੀਜ਼ ਤੋਂ ਅੱਜ ਇੱਕ ਹੋਰ ਆਸਟ੍ਰੇਲੀਆ ਦਾ ਵੀਜ਼ਾ ਲੈ ਕੇ ਹਾਜ਼ਰ ਹਾਂ ਅੱਜ ਸਾਡੇ ਨਾਲ ਜੈਸਮੀਨ ਕੌਰ ਜੁੜੀ ਹੈ ਜਿਨ੍ਹਾਂ ਦਾ ਆਸਟ੍ਰੇਲੀਆ ਦਾ ਵੀਜ਼ਾ ਆਇਆ ਹੈ ਜੋ ਕਿ ਸਿਰਫ ਇੱਕ ਦਿਨ ਵਿੱਚ ਆਇਆ ਹੈ ਕੰਗ੍ਰੈਚੁਲੇਸ਼ਨ ਜੈਸਮੀਨ ਫੋਰ ਯੂਰ ਵੀਜ਼ਾ ਥੈਂਕ ਯੂ ਮੈਮ ਜੇ ਮੈਂ ਇਹਨਾਂ ਦੀ ਪ੍ਰੋਫਾਈਲ ਦੀ ਗੱਲ ਕਰਾਂ ਤਾਂ ਇਹਨਾਂ ਦੇ ਪਲੱਸ ਟੂ ਵਿੱਚ 83% ਹੈ ਅਤੇ ਆਈਲਸ ਵਿੱਚ ਇਹਨਾਂ ਦਾ 7 ਨੋਟ ਲੈਸ ਦੈਨ 6 ਬੈਂਡ ਸਕੋਰ ਹੈ ਜੈਸਮੀਨ ਤੁਸੀਂ ਆਪਣੇ ਵਿਊਜ਼ ਸ਼ੇਅਰ ਕਰੋ ਸਾਡੇ ਦਰਸ਼ਕਾਂ ਜਿੱਦਾਂ ਕਿ ਮੈਮ ਨੇ ਮੇਰੀ ਪ੍ਰੋਫਾਈਲ ਤੁਹਾਨੂੰ ਦੱਸ ਹੀ ਦਿੱਤੀ ਹੈ ਅਤੇ ਮੇਰੀ ਇਹ ਚੋਇਸ ਸੀ ਕਿ ਮੈਂ ਬੈਚੁਲਰ ਆਫ ਨਰਸਿੰਗ ਹੀ ਲੈਣੀ ਹੈ ਐਂਡ ਮੈਂ ਇੱਥੇ ਜਲੰਧਰ ਦੇ ਵਿੱਚ ਵੀ ਲੁਧਿਆਣਾ ਦੇ ਵਿੱਚ ਵੀ ਬਹੁਤ ਏਜੰਟਸ ਕੋਲ ਗਈ ਪਰ ਕੋਈ ਵੀ ਮੈਨੂੰ ਬੈਚੁਲਰ ਆਫ ਨਰਸਿੰਗ ਨਹੀਂ ਦਵਾ ਰਿਹਾ ਸੀ ਉਹ ਵੀ ਮੈਲਬਰਨ ਦੇ ਵਿੱਚ ਐਂਡ ਮੈਂ ਵੈਸਟਰਨ ਓਵਰਸੀਜ਼ ਦੇ ਵਿੱਚ ਆਈ ਜੋ ਮੇਰੀ ਦੀਦੀ ਨੇ ਮੈਨੂੰ ਰੈਫਰ ਕਰਿਆ ਸੀ ਐਂਡ ਇੱਥੇ ਮੈਨੂੰ ਮੇਰਾ ਵੀਜ਼ਾ ਵੀ ਮਿਲਿਆ ਉਹ ਵੀ ਇੱਕ ਦਿਨ ਦੇ ਵਿੱਚ ਐਂਡ ਮੇਰੀ ਯੂਨੀਵਰਸਿਟੀ ਦੇ ਵੱਲੋਂ 20% ਸਕੋਲਰਸ਼ਿਪ ਵੀ ਮਿਲੀ ਬੈਚੁਲਰ ਆਫ ਨਰਸਿੰਗ ਵੀ ਮਿਲੀ ਐਂਡ ਮੈਂ ਟੋਟਲੀ ਸੈਟਿਸਫਾਈਡ ਹਾਂ ਇਸ ਤੋਂ ਐਂਡ ਮੈਂ ਵੈਸਟਰਨ ਓਵਰਸੀਜ਼ ਦੇ ਵਿੱਚ ਮੈਮ ਦਾ ਐਂਡ ਸਾਰੇ ਸਟਾਫ ਦਾ ਥੈਂਕਸ ਕਰਨਾ ਚਾਹੂੰਗੀ ਥੈਂਕ ਯੂ ਸੋ ਮਚ ਥੈਂਕ ਯੂ ਜੈਸਮੀਨ ਬਾਕੀ ਐਂਡ ਵਿੱਚ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹਾਂਗੀ ਜੇ ਤੁਸੀਂ ਵੀ ਆਪਣਾ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਅਸੀਂ ਹਰ ਇੱਕ ਕੰਟਰੀ ਵਿੱਚ ਡੀਲ ਕਰਦੇ ਹਾਂ ਤੁਸੀਂ ਆਪਣੇ ਸਾਡੇ ਆਫਿਸ ਵਿੱਚ ਆ ਕੇ ਵਿਜ਼ਿਟ ਕਰ ਸਕਦੇ ਹੋ ਥੈਂਕ ਯੂ